ਸੱਜਣਾ ਲੁੱਟੀਆਂ ਰੱਜ ਕੇ ਤੇਰੇ ਯੁੱਗ ਵਿੱਚ ਮੌਜ ਬਹਾਰਾਂ ਸੱਜਣਾ ਲੁੱਟੀਆਂ ਰੱਜ ਕੇ ਤੂੰ ਆਪਣੇ ਤੇ ਸਭ ਲੈ ਗਿਆ ਵੇ ਸਾਡੇ ਪਰਦੇ ਕੱਜ ਕੇ ਤੂੰ ਆਪਣੇ ਤੇ ਸਭ ਲੈ ਗਿਆ ਵੇ ਸਾਡੇ ਪਰਦੇ ਕੱਜ ਕੇ ਪਿਆਰੀ ਸਾਧ ਸੰਗਤ ਜੀ ਪਿਆਰ ਨਾਲ ਕਹਿਣਾ ਸਤਿਗੁਰੂ ਮਾਤਾ ਸੁਵਿੰਦਰ ਹਰਦੇਵ ਜੀ ਮਹਾਰਾਜ ਕੀ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਕੀ ਨਿਰੰਕਾਰੀ ਰਾਜ ਮਾਤਾ ਗੁਰਵਚਨ ਅਵਤਾਰ ਕੀ ਜੈ ਜਿਸਨੂੰ ਸ਼ਰਧਾਂਜਲੀ ਸਮਾਰੋਹ ਦਾ ਨਾਮ ਦਿੱਤਾ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਸਤਪਾਲ ਸਿੰਘ ਜੀ ਭਾਟੀਆ ਗੁਰੂ ਦਰਬਾਰ ਦੇ ਬਹੁਤ ਹੀ ਪਿਆਰੇ ਭਗਤ ਨਿਰੰਕਾਰ ਪ੍ਰਭੂ ਪਰਮਾਤਮਾ ਅਕਾਲ ਪੁਰਖ ਨੇ ਦਿੱਤੀ ਹੋਈ ਸੁਹਾਸਾਂ ਦੀ ਪੂੰਜੀ ਨੂੰ ਸੋਹਣੇ ਢੰਗ ਨਾਲ ਵਰਤਦੇ ਹੋਏ ਉਸਦਾ ਲਾਹਾ ਕੱਟਦੇ ਹੋਏ ਆਪਣੇ ਜੀਵਨ ਦਾ ਲਕਸ਼ ਪ੍ਰਾਪਤ ਕਰਕੇ ਇਹ ਨਿੱਜ ਕਰ ਜਿਸ ਨੂੰ ਨਿਰੰਕਾਰ ਪ੍ਰਭੂ ਕਿਹਾ ਹੈ ਇਸ ਵਿੱਚ ਲੀਨ ਹੋਏ ਨੇ। ਔਰ ਇਸ ਸਮਾਗਮ ਨੂੰ ਇਸ ਦੇ ਨਾਲ
सज्जना लुटियां रज के तेरे युग विच मौज बहारां सज्जना लुटियां रज के तू अपने ते सब लै गया वे साडे परदे कज के तू अपने ते सब लै गया वे साडे परदे कज के प्यारी साध संगत जी प्यार नाल कहना सतगुरु माता सविंदर हरदेव जी महाराज
सतगुरु बाबा हरदेव सिंह जी महाराज की जय। निरंकारी राज माता गुरवचन अवतार की जय। मेरे अपने वास्ते
देख रहे हो स्टेज दे सज्जे पासे सतपाल भाटिया जी की तस्वीर लगी है, असि सारे देख रहे हैं, तो यह पैगाम दे रही है तस्वीर अपने आप के विच कि एक ना एक दिन मेरी भी तस्वीर इतने लगनी है इस फ्रेम के विच, मैं भी देर नहीं हाँ जाना है इस संसार में छड़ के, तो कारज पहला कर लवान जिस वास्ते मैंने भेजा गया है, कले आवे नानका सदे उठे जाए, कल्या गया है भेजा गया है किसी उदेश के नाल, एवें नहीं आए सत्संग अपनी मर्जी नाल नहीं आवे, साढ़े वे बजुर्गों की मर्जी नाल नहीं आए, कुछ गुरुओं का ध्यान बनाया तो आ गए, कले आवे नानका जिन्हों घर अकाल पुरख ने अकाल प्रभु परमात्मा वो आता है और कल्या किसी उदेश वास्ते जाता है किसी कार्य वास्ते जाता है और फिर सदे उठे जाए जो आवाज कहती है तो जाना पैदा है, तो सत्संग रिपोर्ट भी देनी पैंती है जिस वास्ते भेजा सी जिस कार्य वास्ते भेजा सी मंतव वास्ते भेजा सी कि वह मंतव पूरा होया कि वह कार्य की सिद्धि हुई किस मंजिल को प्राप्त किया गया या नहीं, नबेड़े वाली गल केवल ते केवल यह हो रही है। संत महात्मा सत्संगत समय रहते ही इस कार्य को कर लेते हैं, फिर सत्संग क्या है एक खाता पीता सब पवित्र है जेड़े हरी नाम रंग लाते जेड़े राम रंग में रंगे जाते हैं उन्होंने सब कुछ पवित्र है, खाना पीना कार विहार परिवार संसार लैन देन सब मुबारक है, एहसास में हों तो अच्छे जिते असी इस परिवार इस घड़ी में खड़े हाँ सब का प्रगटावा कर रहे हैं अपना का प्रगटावा कर रहे हैं, उसे असं अपने आप के नाल सह लै सकी भी सी प्रगटावा करना है, अपना उधार और अपना सुधार कर प्रयास भी करना है, ये याद रहे कि मैं भी जाना है असी भी जाना है, जाने तो पहला सत्संग अपने जीवन का मकसद तय कर लीए ताकि पछतावा ना रहे, अपने हथी अपना आपे ही ताज सवारी है भी सत्संग प्रमाण देते गए ऐसी जाने तो बाद उपराले कर लीए कोई सेवा भेजा करके चलो तो कह देवे ये कार्य संसार कहते तो हो जाते हैं, जब कार्य करना होंगे तो अस किसी को कह दें पैसा मेरा काम करवा दौ जो कुछ लैन देना है सेवा पानी कर लाँगे आप, पर सत्संग जो ये काम है ये सत्संग अपना आप करना पैना ये किसी ने नहीं करना, जे इदा ना होंगे तो सत्संग सच्चे पातशाह ना कहते कि अपने हथी अपना आपे ही कार्य सवारी है, सत्संग सवार का वेला है सुचेत होने का वेला है, किसी को पता नहीं है किन्नी अकाल प्रभु ने लीला रची है किन्ने सत्संग की पूंजी दिखती है, किसी को कोई पता नहीं है, सत्संग प्यार दे नाल सबर दे नाल सिद्धत दे नाल कीते दे नाल बनी हुई जिंदगी होवे और भरोसा होवे गुरु मेरे संग सदा है नाले, इस सरवासे नाल इस एहसास नाल जीवन जीना है, इसे सत्संग प्रवान मनिया है इसे सत्संग सपना मनिया है, और सत्संग का जो मौका साढ़े पास है सत्संग की पूंजी है तो मौका है साढ़े को, इस मौके को अजाइया जाती है रवि पुरखा के जो पैगाम ने इन्हों पढ़ लीए जीवन में स्थान देिए और फिर धनता के पात्र असं जीते जी बढ़ जाइए, तो जिस तरह कीर्तन की जड़ी अकाल बाणी का मधुर भाव है असी शरण करे सन दस प्रार्थना करे विजय जी ये सेवा दे आन और असी सारे जुड़ बैठिए इस बाणी के नाल कि जी बोल सत्संग किन्ना सधारण भाषा के विच
ਨਾਲ ਉਸ ਮੌਕੇ 'ਤੇ ਇਕੱਠੇ ਹੋਏ ਹਨ। ਅੱਜ ਦੇ ਇਸ ਮੌਕੇ 'ਤੇ ਜੋ ਗੁਰੂ ਦੀ ਕਿਰਪਾ ਦੇ ਨਾਲ ਬ੍ਰਹਮਣ ਜੀਵਨ ਵਿੱਚ ਪ੍ਰਵੇਸ਼ ਕੀਤੇ, ਜੋ ਬਖਸ਼ਿਸ਼ਾਂ ਗੁਰੂ ਤੋਂ ਪ੍ਰਾਪਤ ਕੀਤੀਆਂ, ਗੁਰੂ ਦਰਬਾਰ ਦੀ ਸੇਵਾ ਤੋਂ ਹਾਸਲ ਕੀਤੀਆਂ, ਉਹਨਾਂ ਦਾ ਗਿਆਨ ਸਤਸੰਗ ਕੀਤਾ ਜਾਣਾ ਹੈ। ਨਾਲ ਦੀ ਨਾਲ ਸਤਸੰਗਤ ਪ੍ਰੇਰਣਾ ਇਹ ਲੈਣੀ ਹੁੰਦੀ ਹੈ ਕਿ ਉਹ ਐਸੀ ਕਿਹੜੀ ਵਿਧੀ ਅਪਣਾਈ ਗਈ, ਉਹ ਐਸਾ ਕਿਹੜਾ ਕਾਰਜ ਕੀਤਾ ਗਿਆ ਜਿਸ ਨੇ ਸਧਾਰਨ ਵਿਅਕਤੀ ਤੋਂ ਸੰਤ ਦੀ ਅਵਸਥਾ ਨੂੰ ਪਹੁੰਚਾ ਦਿੱਤਾ, ਜਿਸਨੇ ਇੱਥੋਂ ਜਾਣ ਕੇ ਸਾਧ ਸੰਗਤ ਧੰਨਾਂ ਦੇ ਪਾਤਰ ਦੀ ਉਪਾਧੀ ਦਿਲਵਾ ਦਿੱਤੀ, ਉਹ ਕਿਹੜੀ ਵਿਧੀ ਹੈ ਸਾਧ ਸੰਗਤ ਚੇਤੇ ਵਿਰਾਜਮਾਨ ਮਹਾਤਮਾ ਅੱਜ ਸਾਧ ਸੰਗਤ ਇਹ ਸਮਝਾਉਣ ਦੇ ਲਈ ਵੀ ਉਪਸਥਿਤ ਹੋਏ ਨੇ ਕਿ ਕਿਸ ਤਰ੍ਹਾਂ ਇਹ ਜ਼ਮੀਨ ਅਸਮਾਨ ਜਿੰਨਾ ਫਰਕ ਜੀਵਨ ਵਿੱਚ ਆ ਸਕਦਾ ਹੈ, ਕਿਸ ਤਰ੍ਹਾਂ ਅੰਧਕਾਰ ਤੋਂ ਪੂਰਨ ਪ੍ਰਕਾਸ਼ ਵਿੱਚ ਸਥਾਪਿਤ ਹੋ ਸਕਦੇ ਹਾਂ, ਸਾਧਸੰਗ ਜਾਣ ਸਕਦੇ ਹੈ। ਫਰਕ ਅਸੀਂ ਦੇਖਣਾ ਹੈ ਕਿ ਕਿਸ ਤਰ੍ਹਾਂ ਅਸੀਂ ਜਾਣਾ ਹੈ, ਕਿਹੜੀ ਪਦਵੀ ਨੂੰ ਪ੍ਰਾਪਤ ਕਰਕੇ ਜਾਣਾ ਹੈ। ਸਾਧਸੰਗ ਜਿੱਥੇ ਪਰਿਵਾਰ ਦੇ ਨਾਲ ਸਾਂਝ ਦਾ ਇਜ਼ਹਾਰ ਕਰ ਰਹੇ ਹਾਂ, ਉੱਥੇ ਨਾਲ ਦੀ ਨਾਲ ਸਾਧਸੰਗ ਸਾਡੇ ਉਧਾਰ ਵਾਸਤੇ ਇਹ ਬਖਸ਼ਿਸ਼ਾਂ ਵੀ ਵਰਤ ਰਹੀਆਂ ਨੇ, ਉਹਨਾਂ ਨੂੰ ਵੀ ਅਸੀਂ ਪ੍ਰਾਪਤ ਕਰਦੇ ਰਹਿਣ। ਇਸ ਸਮੇਂ ਬਸ ਬੇਨਤੀ ਕਰੇ ਮਹਾਤਮਾ ਨਰਿੰਦਰ ਸਿੰਘ ਜੀ ਅੱਜ ਦੇ ਇਸ ਵਿਸ਼ੇਸ਼ ਸ਼ਰਧਾਂਜਲੀ ਸਮਾਰੋਹ 'ਤੇ ਸਤਸੰਗਤ ਆਪਣੇ ਵਿਚਾਰ ਸਾਂਝੇ ਕਰਨ। ਬੜੇ ਦਿਨ ਬਾਅਦ ਪਰਿਵਾਰ ਦੀਆਂ ਬੱਚੀਆਂ ਸਾਕਸ਼ੀ ਜੀ ਔਰ ਸਮਰਥ ਪਿਤਾ ਜੀ ਇਹ ਬੱਚੀਆਂ ਆਸ਼ੀਰਵਾਦ ਸਤਸੰਗ ਜੀ ਮਹਾਤਮਾ ਭਾਗੀਆ ਸਾਹਿਬ ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਨੇੜੇ ਤੋਂ ਦੇਖਿਆ, ਸਤਸੰਗ ਜੀ ਬਹੁਤ ਹੀ ਸ਼ਾਂਤਮਈ ਸੁਭਾਅ ਵਾਲੇ, ਕਦੀ ਕਿਸੇ ਨਾਲ ਕੋਈ ਵੱਧ ਘੱਟ ਹੀ ਗੱਲ ਕਰਦੀ, ਇਸ ਦਾ ਦਿਲ ਵੀ ਦਬਾਉਣ ਵਾਲੀ ਗੱਲ ਸਤਸੰਗ ਬਿਲਕੁਲ ਨਹੀਂ ਦੇਖਣ ਸੁਣਨ ਨੂੰ ਮਿਲੀ। ਔਰ ਸਤਿਗੁਰੂ ਦਾ ਸਾਸਨ ਜੀ ਉਹ ਸੰਦੇਸ਼ ਕਿ ਜੇ ਸਭ ਇੰਨੇ ਬੈਠ ਰਹੇ ਉਹ ਸਰਵ ਸਾਇਲੈਂਟਲੀ ਲਾਈਫ ਸਨ ਮੂਨ ਐਂਡ ਸਟਾਰਸ ਆਪਣੀ ਜ਼ਿੰਦਗੀ ਗੁਰੂ ਦਰਬਾਰ ਉੱਤੇ ਸੇਵਾਵਾਂ ਕੀਤੀਆਂ, ਸੇਵਕ ਤੋਂ ਸੇਵਾ ਬਣੇ ਆਈ ਮਹਾਨ ਸੰਤਾਂ ਦੇ ਨਾਮ ਆਉਂਦਾ ਹੈ ਭਾਗੀਆ ਸਾਹਿਬ ਦਾ। ਜ਼ਿੰਦਗੀ ਚਾਹੇ ਉਮਰ ਵਿੱਚ ਲੰਬੀ ਹੈ ਜਾਂ ਛੋਟੀ ਹੈ, ਮਹਾਰਾਜ ਜੀ ਕਿਹਾ ਕਰਦੇ ਸਨ ਸਤਿਗੁਰ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਕਿ ਹੋਤੇ ਹੈ ਉਹ ਜੋ ਪਲੋਂ ਮੇਂ ਯੁਗੋਂ ਜੀ ਲੈਂਦੇ ਹੈ, ਹੋਤੇ ਹੈ ਉਹ ਜੋ ਤਾ ਉਮਰ ਬਿਰਤ ਰਹਿ ਜਾਂਦੇ ਹੈ, ਹੋਤੇ ਹੈ ਉਹ ਜੋ ਦੁਨੀਆਂ ਮੇਂ ਵੀ ਰਾਜ ਰਾਜ ਦੁਆ ਕਰਦੇ ਹੈ, ਹੋਤੇ ਹੈ ਉਹ ਜੋ ਪਹਿਲੋਂ ਮੇਂ ਵੀ ਹੋਰ ਦਰਖਤ ਹੋਤੇ ਹੈ। ਸਤਸੰਗ ਜੀ ਸਤਿਗੁਰ ਦੇ ਆਸ਼ੇ ਅਨੁਸਾਰ ਜੀਵਨ ਬਤੀਤ ਹੋਇਆ, ਨਦੀ ਦੇ ਦੋ ਕਿਨਾਰੇ ਪਾਣੀ ਕਿਸ ਤਰ੍ਹਾਂ ਦਾ ਚੱਲਿਆ ਆਪਣੇ ਦੇਖਿਆ, ਸੁੰਦਰ ਸਾਸਨ ਸਾਫ਼ ਸੁਥਰਾ ਪਾਣੀ ਚੱਲਿਆ। ਕਿਤਾਬ ਦੇ ਵਿੱਚ ਬਹੁਤ ਸੁੰਦਰ ਸਾਸਨ ਜੀ ਕਹਾਣੀਆਂ ਲਿਖੇ ਗਏ, ਉਹਨਾਂ ਨੂੰ ਸਾਸਨ ਪ੍ਰਣਾਮ ਹੈ, ਕਿਉਂਕਿ ਸਾਸਨ ਜੀ ਰਾਮ ਗਿਓ ਰਾਮਨ ਗਿਓ ਜਾਣਦਾ ਬਹੁ ਪਰਿਵਾਰ ਕਹੋ ਨਾਨਕ ਫਿਰ ਕਛ ਨਹੀਂ ਸੁਪਨੇ ਜੋ ਸੰਸਾਰ। ਰਾਜਾ ਜਨਕ ਨੂੰ ਪੁੱਛਿਆ ਗਿਆ, ਰਾਜਾ ਜਨਕ ਨੂੰ ਸੁਪਨਾ ਆਇਆ, ਔਰ ਸਾਸਨ ਜੀ ਮਹਾਤਮਾ ਨੂੰ ਪੁੱਛਦੇ ਹਨ ਕਿ ਰਾਤ ਜੋ ਸੁਪਨਾ ਆਇਆ ਹੈ ਨੰਗੇ ਪੈਰ ਹਨ ਕੰਨਿਆਂ ਉੱਤੇ ਚੱਲਿਆ ਜਾ ਰਿਹਾ ਹੈ ਵਸਤਰ ਫਟੇ ਹੋਏ ਹਨ, ਉਹ ਸਹੀ ਹੈ ਜਾਂ ਜੋ ਹੁਣ ਤੁਸੀਂ ਦੇਖ ਰਹੇ ਹੋ ਰਾਜੇ ਮਹਾਰਾਜ ਦੇ ਸਰੂਪ ਵਿੱਚ ਦੇਖ ਰਹੇ ਹੋ? ਤਾਂ ਸਾਥੀ ਜਵਾਬ ਆਇਆ ਕਿ ਜੋ ਹੁਣ ਦੇਖ ਰਿਹਾ ਹਾਂ ਇਹ ਵੀ ਸੁਪਨਾ ਹੈ, ਜੋ ਤੁਸੀਂ ਰਾਤ ਨੂੰ ਦੇਖਿਆ ਉਹ ਤਾਂ ਸੁਪਨਾ ਹੈ ਹੀ ਹੈ, ਕੋਈ ਸਥਿਰ ਰਹਿਣ ਵਾਲਾ ਨਹੀਂ ਹੈ,
ਸਥਿਰ ਰਹਿਣ ਵਾਲਾ ਆਦਿ ਸੱਚ ਜੁਗਾਦ ਸੱਚ ਨਾਨਕ ਹੋਸੀ ਵੀ ਸੱਚ ਕੋ ਨਾਨਕ ਹੋਸੀ ਵੀ ਸੱਚ ਸਾਧ ਸੰਗਤ ਜੀ ਇਹ ਜੋ ਸੱਚ ਹੈ ਨਿਰੰਕਾਰ ਗੁਰੂ ਪਰਮਾਤਮਾ ਗੁਰੂ ਦੀ ਬਖਸ਼ਿਸ਼ ਨਾਲ ਸਾਧ ਸਾਡੇ ਹਿੱਸੇ ਆਇਆ ਹੈ ਉਹਨਾਂ ਦੇ ਜੀਵਨ ਤੋਂ ਵੀ ਪ੍ਰੇਰਨਾ ਜੋ ਲੈ ਰਹੇ ਹਾਂ ਇਹ ਵੀ ਪ੍ਰੇਰਨਾ ਬਣਦੀ ਹੈ ਕਿ ਜੋ ਸਾਡੇ ਵੱਲ ਸੰਦੇਸ਼ ਹੈ ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਇਹ ਜੋ ਤੀਨ ਗੱਲ ਸੱਚ ਰਹਿਣ ਵਾਲੀ ਸੱਚ ਪਰਮ ਸੱਤਾ ਹੈ ਇਹਦੇ ਨਾਲ ਜੁੜ ਕੇ ਸਾਡੇ ਜੀਵਨ ਦਾ ਕਲਿਆਣ ਹੋਣਾ ਹੈ ਉਹਨਾਂ ਦਾ ਕਲਿਆਣ ਹੋਇਆ ਸਾਡਾ ਵੀ ਸੰਭਵ ਹੈ ਹੰਕਾਰੀ ਰਾਜਮਾਤਾ ਜੀ ਦਾ ਵਚਨ ਕਿ ਕੋਈ ਆਦਮੀ ਸ਼ਰਾਬੀਆਂ ਦੀ ਸੰਗਤ ਕਰਕੇ ਉਸਨੂੰ ਸ਼ਰਾਬ ਲੱਤ ਲੱਗ ਜਾਂਦੀ ਹੈ ਕੋਈ ਚੋਰਾਂ ਦੀ ਸੰਗਤ ਕਰ ਲੈਂਦਾ ਹੈ ਉਹ ਚੋਰੀਆਂ ਕਰਨ ਲੱਗ ਪੈਂਦਾ ਹੈ ਤਾਂ ਸੰਤਾਂ ਮਹਾਂਪੁਰਸ਼ਾਸਨ ਕਰਕੇ ਹਰ ਕੋਈ ਸੰਤ ਮਹਾਂਪੁਰਸ਼ ਕਿਉਂ ਨਹੀਂ ਬਣ ਸਕਦਾ ਪ੍ਰਸ਼ਾਸਨ ਦੀ ਮੌਕਾ ਹੈ ਵੇਲਾ ਹੈ ਸਾਧਨ ਜੀ ਵਾਦਨਾ ਕਹਿੰਦੇ ਹੁੰਦੇ ਹਨ ਕਿ ਇਹ ਉਭਰਨ ਦਾ ਵੇਲਾ ਹੈ ਇਹ ਕੀਮਤੀ ਸਮਾਂ ਹੈ ਐਵੇਂ ਨਾ ਗੁਜ਼ਾਰ ਦਿਓ ਦਿਨ ਚਾਰ ਦਿਹਾੜੇ ਦੀ ਐਵੇਂ ਨਾ ਗੁਜ਼ਾਰ ਦਿਓ ਪ੍ਰਸ਼ਾਸਨ ਕਿਰਪਾ ਕਰੋ ਇੱਕ ਇੱਕ ਮਿੰਟ ਇੱਕ ਪਲ ਜੋ ਬਹੁਤ ਕੀਮਤੀ ਹੈ ਇਸਦੀ ਵੈਲਿਊ ਹੋਵੇ ਇਹ ਜਦਾਰਥ ਹੋਵੇ ਯਥਾਰਥ ਹੋਵੇ ਪ੍ਰਸ਼ਾਸਨ ਇਹੀ ਕਾਮਨਾ ਦਿੱਤੇ ਪਾਤਸ਼ਾਹ ਜਗ ਤਿਰੰਗਾ ਰੱਖਦੇ ਕਰ ਆਪਣੇ ਕਿਰਪਾ ਧਾਰ ਇੱਕ ਦੁਆਰੇ ਉਹ ਦਿੱਤੇ ਦੇ ਬਾਰ ਪਿਆਰ ਨਾਲ ਕਹਿਣਾ ਜੀ ਅੰਮ੍ਰਿਤਸਰ ਤੋਂ ਅੱਜ ਦੇ ਇਸ ਮੌਕੇ ਤੇ ਆਪਣੇ ਭਾਵ ਅਰਪਿਤ ਸਮਰਪਣ ਬੇਨਤੀ ਕਰੇਗਾ ਪ੍ਰੇਮ ਪਾਲ ਭਾਟੀਆ ਜੀ ਨੇ ਗੋਦਰ ਤੋਂ ਜਾਣ ਕੇ
ਕਿਰਪਾ ਕੀਤੀ ਹੈ ਉਹ ਛੱਤ ਕਰਨਾ ਚਾਹੁੰਦਾ ਮਨ ਭਾਵ ਸੰਗਤ ਨਾਲ ਸਾਂਝੀ ਕਰਨ ਅੱਜ ਅਸੀਂ ਸਾਰੇ ਜੀ ਸੁਖਪਾਲ ਸਿੰਘ ਭਾਟੀਆ ਜੀ ਦੀ ਯਾਦ ਦੇ ਵਿੱਚ ਇਕੱਤਰ ਹੋਏ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਪ੍ਰੇਰਨਾ ਦਿਵਸ ਸਾਸਕ ਜੋ ਉਹਨਾਂ ਦੇ ਜੀਵਨ ਤੋਂ ਆਪਾਂ ਲੈਣਾ ਹੈ ਉਹਨਾਂ ਨੇ ਸੰਸਕ੍ਰਿਤ ਇਸ ਸ੍ਰਿਸ਼ਟੀ ਦੇ ਉੱਤੇ ਜਨਮ ਲੈ ਕੇ ਜਿਹੜੇ ਕੰਮ ਵਾਸਤੇ ਉਹਨਾਂ ਨੂੰ ਮਨੁੱਖਾ ਜਨਮ ਮਿਲਿਆ ਸੀ ਸੱਚੀ ਦਰਗੇ ਚੱਲਿਆ ਸੱਚ ਦਾ ਪਿੜ ਮੱਲਿਆ ਜਿਹੜਾ ਗੁਰਮਤ ਮਹਾਤਮਾ ਮਹਾਂਪੁਰਸ਼ ਹੁੰਦਾ ਹੈ ਉਹ ਜਿੰਦੇ ਜੀ ਮੁਕਤ ਹੁੰਦਾ ਹੈ ਸੱਸ ਸਰੀਰ ਛੱਡ ਕੇ ਮਰਨ ਤੋਂ ਬਾਅਦ ਤੇ ਕਦੇ ਨੀ ਕਿਸੇ ਨੇ ਸੱਸ ਦੇ ਮੈਸੇਜ ਭੇਜਿਆ ਕਿ ਮੇਰੀ ਮੁਕਤੀ ਹੋ ਗਈ ਜਿਹੜਾ ਗੁਰਮੁਖ ਹੁੰਦਾ ਹੈ ਜਿਹੜਾ ਮੁੱਖ ਗੁਰੂ ਵੱਲ ਹੁੰਦਾ ਹੈ ਉਹ ਜਿੰਦੇ ਜੀ ਸੱਸ ਤੇ ਆਵਾਜ਼ ਦੇ ਕੇ ਜਾਂਦਾ ਹੈ ਕਿ ਮੇਰੀ ਮੁਕਤੀ ਹੋ ਗਈ ਮੈਂ ਨਾ ਮਰੂ ਮਰ ਬਸ ਸਾਰਾ ਅਮਰ ਮਿਲਿਓ ਜੀ ਬਾਲਣਹਾਰਾ ਮਰਦਾ ਮਰਦਾ ਜਾਗੂਗਾ ਪਰ ਹੀ ਨਾ ਜਾਣੇ ਕੋਏ ਐਸੀ ਮਰਨੀ ਜੋ ਮਰੇ ਫਿਰ ਬਹੁਤ ਨਾ ਮਰਨਾ ਸੱਸ ਤੋਂ ਕਿਹੜੀ ਮਰਨੀ ਹੈ ਜਿਹਦੇ ਨਾਲ ਦੁਬਾਰਾ ਜਨਮ ਮਰਨ ਨਹੀਂ ਹੁੰਦਾ ਸਤਸੰਗਤ ਉਹ ਹੈ ਸਤਿਗੁਰ ਦੇ ਚਰਨਾਂ ਦੇ ਵਿੱਚ ਆ ਕੇ ਆਪਣੇ ਆਪ ਨੂੰ ਸਰੈਂਡਰ ਕਰ ਦੇਣ ਆਪਣੇ ਆਪ ਆਪਣੀ ਹੋਂਦ ਨੂੰ ਖਤਮ ਕਰ ਦੇਣ ਆ ਕੇ ਸੱਚੇ ਪਾਤਸ਼ਾਹ ਮੇਰਾ ਅੰਦਰ ਮੈਂ ਕਿਛ ਨਹੀਂ ਜੋ ਕਿਛ ਹੈ ਸੋ ਤੇਰਾ ਆਪਾਂ ਅਰਪਣ ਕਰ ਦੇਵੇ ਕਈ ਅਵਤਾਰ ਗੁਰੂ ਦਾ ਕਬਜ਼ ਖਾਲੀ ਝੋਲੀ ਪਰ ਸਤਸੰਗਤ ਇਹਨਾਂ ਨੇ ਉਹ ਕੰਮ ਕੀਤਾ ਸਤਸੰਗਤ ਨਿਸ਼ਕਾਮ ਸੇਵਾ ਕੀਤੀ ਇਹਨਾਂ ਨੇ ਸਤਸੰਗਤ ਗੁਰੂ ਚਰਨਾਂ ਦੇ ਵਿੱਚ ਹਰ ਟਾਈਮ ਸੇਵਾ ਦੇ ਵਿੱਚ ਹਾਜ਼ਰ ਰਹੇ ਜੋ ਗੁਰੂ ਅੱਗੇ ਉਹਨੂੰ ਕਰਨਾ ਸੇਵ ਪੁਆਣਾ ਸਿੱਖੀਏ ਜੋ ਦੇਵੇ ਉਹਨੂੰ ਕਾਗਜ਼ ਦੇ ਸ਼ੁਕਰ ਬਣਾਉਣਾ ਸਿੱਖੀਏ ਗੁਰਸਿੱਖ ਮਹਾਤਮਾ ਦੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਸਤਸੰਗ ਨੂੰ ਸ਼ੁਕਰਾਨੇ ਦੀ ਭਾਵਨਾ ਰੱਖਦੀ ਸਤਸੰਗ ਜਦੋਂ ਅਸੀਂ ਸੰਸਾਰ 'ਚ ਵਿਚਰਦੇ ਸਾਂ ਸਾਡੇ ਕੋਲ ਗਿਆਨ ਨਹੀਂ ਸੀ ਪਰ ਜਦੋਂ ਅਸੀਂ ਬਾਣੀਆਂ ਪੜ੍ਹਦੇ ਸਾਂ ਸਤਸੰਗ ਗੁਰੂ ਦੀ ਗੱਲ ਨੂੰ ਬੜੇ ਗੌਰ ਨਾਲ ਸੁਣਦੇ ਸਾਂ ਸਤਸੰਗ ਫਿਰ ਉਸ ਨੂੰ ਕਹਿੰਦੇ ਪਤਾ ਲੱਗਦਾ ਕਿ ਸੰਸਾਰ 'ਚ ਸਾਨੂੰ ਲੋਕੀ ਕਹਿੰਦੇ ਰੱਬ ਨੂੰ ਵੇਖੇ ਨਹੀਂ ਜਾ ਸਕਦਾ ਰੱਬ ਨੂੰ ਜਾਣੇ ਨਹੀਂ ਜਾ ਸਕਦਾ ਬੜਾ ਉੱਤਮ ਜਨਮ ਕੋਈ ਸ੍ਰੇਸ਼ਟ ਜਨਮ ਹੋਏਗਾ ਜਿਹਦੇ ਵਿੱਚ ਆ ਕੇ ਪ੍ਰਭੂ ਪਰਮਾਤਮਾ ਦੇ ਨਾਲ ਮਿਲਾਪ ਹੋਏਗਾ ਇਹ ਜਿਹਨਾਂ ਦੀ ਯਾਦ ਦੇ ਵਿੱਚ ਆਪਾਂ ਸਾਸਨ ਇਕੱਠੇ ਹੋਏ ਇਹਨਾਂ ਨੇ ਪ੍ਰਭੂ ਨੂੰ ਮਿਲੇ ਇਹਨਾਂ ਨੇ ਪੂਰਨ ਸਤਿਗੁਰ ਦੇ ਕੋਲੋਂ ਰੱਬ ਨੂੰ ਜਾਣਿਆ ਆਓ ਰੱਬ ਦੇ ਦਰਸ਼ਨ ਪਾਲੋ ਸੰਦੇਸ਼ ਆ ਹੈ ਇਨਸਾਨਾਂ ਨੂੰ ਮੁਰਸ਼ਦ ਬੰਦੇ ਪਿਆ ਬਣਾਵੇ ਤੇ ਮੇਰੇ ਜੇ ਇਹ ਪਾਲੋ ਗੁਰਬਾਣੀ ਚ ਜ਼ਿਕਰ ਹੁੰਦਾ ਹੈ ਪਾਤਸ਼ਾਹ ਲਿਖਦੇ ਭਾਈ ਪ੍ਰਾਪਤ ਮਨੁੱਖ ਦਾ ਤੇ ਫਿਰ ਤੇ ਬੜੇ ਭਾਗਸ਼ਾਲੀ ਹਾਂ ਜੇ ਹਾਲੇ ਨਹੀਂ ਮਿਲਿਆ ਤੇ ਮੇਰਾ ਮਨੁੱਖਾ ਜਨਮ ਦੇ ਵਿੱਚ ਆ ਕੇ ਮਨੋਰਥ ਪੂਰਾ ਨਹੀਂ ਹੋਇਆ ਜਿਹੜਾ ਹੋਣਾ ਚਾਹੀਦਾ ਸੀ ਜਿਹਦੇ ਬਾਰੇ ਭਗਤ ਕਬੀਰ ਜੀ ਲਿਖਦੇ ਕਬੀਰ ਮਾਨੁਸ਼ ਜਨਮ ਦੁਰਲਭ ਹੈ ਹੋਏ ਨਾ ਵਾਰੰਵਾਰ ਜੋ ਬਣ ਫਲ ਪਾਕੇ ਭੋਏ ਗਿਰੇ ਫਿਰ ਬਹੁਤ ਨਾ ਲਾਗੇ ਨਾ ਕਹਿੰਦੇ ਇੱਕ ਵਾਰੀ ਸਰੀਰ ਚੋਂ ਜੋਤ ਨਿਕਲ ਗਈ ਦੁਬਾਰਾ ਪੈਣ ਵਾਲੀ ਨਹੀਂ ਜੇ ਤੂੰ ਕਵੇਂ ਕਿ ਮੈਨੂੰ ਇਹ ਮਨੁੱਖਾ ਜਨਮ ਦੁਬਾਰਾ ਫਿਰ ਮਿਲੇਗਾ ਇਹ ਵੀ ਹੋ ਨਹੀਂ ਸਕਦਾ ਹੈ ਸਤਸੰਗ ਮਹਾਤਮਾ ਕਹਿੰਦੇ ਤੂੰ ਅੱਗੇ ਹੀ ਪਤਾ ਨਹੀਂ ਕਿੰਨਾ ਕੁ ਸਬਰ ਕਰਕੇ ਆਇਆ ਮੈਂ ਆਇਆ ਦੂਰੋਂ ਚੱਲ ਕੇ ਕਿੰਨੀ ਕੁ ਦੂਰੋਂ ਦਾਸ ਦੇ ਅੰਮ੍ਰਿਤਸਰ ਤੋਂ ਚੱਲ ਗਿਆ ਗੁਰੂ ਦੀ ਮੱਤ ਕੀ ਕਹਿ ਰਹੀ ਹੈ ਗੁਰਬਾਣੀ ਕੀ ਕਹਿ ਰਹੀ ਹੈ ਕਿੰਨੀ ਕੁ ਦੂਰੋਂ ਆਇਆ ਹਾਂ ਪੜ੍ਹੋ ਬਾਣੀ ਬਾਣੀ ਕਹਿੰਦੀ ਹੈ ਕਈ ਜਨਮ ਕੀਰ ਕੰਗਾ ਕਈ ਜਨਮ ਕਹਿੰਦੇ ਵੀਰ ਕਰੰਗਾ ਕਈ ਜਨਮ ਪੰਛੀ ਸਭ ਹੋਇਓ ਕਈ ਜਨਮ ਦੇ ਹੱਥ ਤੇ ਕੰਜੋਇਓ ਮੇਰੇ ਜਗਦੀਸ਼ ਮਿਲਣ ਦੀ ਪਰੀਆ ਸ਼੍ਰਿੰਗਾਰ ਦੇ ਅੱਗੇ ਹੀ ਪਤਾ ਨਹੀਂ ਕਿੰਨੇ ਜਨਮ ਚੱਲਦੇ ਪਰ ਹੋਈ ਕਾਹਦੇ ਵਾਸਤੇ ਹੈ ਪ੍ਰਭੂ ਪਰਮਾਤਮਾ ਦੇ ਮਿਲਾਪ ਕਰਨ ਵਾਸਤੇ ਸਤਸੰਗ ਦਾਓ ਇਹਨਾਂ ਮਹਾਤਮਾ ਨੇ ਜੋ ਕੰਮ ਕੀਤਾ ਗੁਰੂ ਵਾਲਾ ਹੈ ਪੰਚਮ ਪਾਤਸ਼ਾਹ ਦੀ ਬਾਣੀ ਪੜ੍ਹੋ ਪੰਚਮ ਪਾਤਸ਼ਾਹ ਦੇ ਸਾਹ ਦੇਖਦੇ ਜਿਹੜਾ ਪ੍ਰਭੂ ਦਾ ਸਿਮਰਨ ਕਰਦਾ ਹੈ ਦੇਖ ਕੇ ਕਹਿੰਦੇ ਪ੍ਰਭ ਕੇ ਸਿਮਰਨ ਗਰਭ ਨਾ ਵਸੇ ਪ੍ਰਭ ਕੇ ਸਿਮਰਨ ਦੁੱਖ ਜਬ ਰਸੇ ਪ੍ਰਭ ਕੇ ਸਿਮਰਨ ਕਾਲ ਭਰੇ ਪ੍ਰਭ ਕੇ ਸਿਮਰਨ ਦੁਸ਼ਮਣ ਤਰੇ ਪ੍ਰਭ ਕੇ ਸਿਮਰਨ ਦੁਸ਼ਮਣ ਨਾ ਲਾਗੇ ਪ੍ਰਭ ਕੇ ਸਿਮਰਨ ਅੰਦਰ ਜਾਗੇ ਪ੍ਰਭ ਕੇ ਸਿਮਰਨ ਭੋਲਾ ਲਿਆਵੇ ਪ੍ਰਭ ਕੇ ਸਿਮਰਨ ਦੁੱਖ ਨਾ ਸੰਤਾਪੇ ਸਰੀਰ ਕਰਕੇ ਦੁੱਖ ਹੁੰਦਾ ਹੈ ਸਤਸੰਗ ਤੋਂ ਹਫ਼ਤਾ ਆਇਆ ਨਹੀਂ ਬੰਦੇ ਲੈ ਕੇ ਗਿਆ ਹੋਸਪਿਟਲ ਜਿਸ ਬੱਸਾਂ ਦੇ ਵਿੱਚ ਉਹ ਬੈਠੇ ਸਨ ਇੱਕ ਪਾਸੇ ਖੂਨ ਚੱਲ ਰਿਹਾ ਸੀ ਇੱਕ ਪਾਸੇ ਗੁਲੂਕੋਜ਼ ਚੱਲ ਰਿਹਾ ਸੀ ਤੇ ਰਾਤ ਨੇ ਜਾਂਦਿਆਂ ਸਾਹ ਜੀ ਉਹਨੂੰ ਧਾਰਨਿਕ ਕਰ ਲਾ ਕੇ ਮੈਂ ਕਿਹਾ ਭਾਈ ਸਾਹਿਬ ਇੱਥੇ ਕਿੱਥੇ ਆ ਕੇ ਬੈਠ ਗਏ ਕਹਿੰਦੇ ਜਿੱਥੇ ਤੁਸੀਂ ਬਿਠਾ ਕਿਸ ਬੱਸਾਂ ਦੇ ਗਏ ਸਨ ਕਹਿੰਦੇ ਜਿੱਥੇ ਤੁਸੀਂ ਬਿਠਾ ਦਿੱਤਾ ਖੁਸ਼ਹਾਲੀ ਕਰਨਾ ਕੀ ਹੈ
ਸਾਸਕ ਨੂੰ ਉਹਦੇ ਪਹਿਲੇ ਸ਼ਬਦ ਦੇ ਨਾਲ ਜੁੜੇ ਸਨ, ਉਹਦੇ ਪਹਿਲੇ ਨੰਦ ਦੇ ਵਿੱਚ ਹੈਗੇ ਸਨ। ਸੱਸ ਨੂੰ ਤਾਰੋ ਕਿਸੇ ਗੁਰੂ ਦੀ ਕਿਰਪਾ ਹੈ ਜਿਹਨੇ ਸਾਡੇ 'ਤੇ ਤਰਸ ਕਰਕੇ ਇਸ ਸੱਸ ਨੂੰ ਪਾਰ ਕਰਮ ਪਰਮਾਤਮਾ ਦੇ ਨਾਲ ਜੋੜ ਦਿੱਤਾ। ਸੱਸ ਨੂੰ ਜੀ ਪਿਆਰ ਜੀ ਇਸ ਤਰ੍ਹਾਂ ਦੱਸ ਨੇ ਪ੍ਰਾਰਥਨਾ ਕੀਤੀ ਸੀ। ਸੱਸ ਨੂੰ ਅੱਜ ਉਸ ਮਹਾਤਮਾ ਦੀ ਸ਼ਰਧਾਂਜਲੀ ਸਮਾਰੋਹ ਵਿੱਚ ਆਪਾਂ ਸਾਰੇ ਪੁੱਛਣ ਹੋਏ ਹਾਂ, ਜਿਸ ਨੇ ਆਪਣੀ ਸਾਰੀ ਜ਼ਿੰਦਗੀ ਸੰਘਰਸ਼ ਵਿੱਚ ਅਤੇ ਗੁਰੂ ਘਰ ਨੂੰ ਸੇਵਾ ਸਿਮਰਨ ਸਤਸੰਗ ਕਰਦਿਆਂ ਵੀ ਆਪਣੀ ਜ਼ਿੰਦਗੀ ਨੂੰ ਬਤੀਤ ਕੀਤਾ। ਸਤਸੰਗਤ ਖਾਸ ਵੀ ਹੀ ਉਹਨਾਂ ਬਾਰੇ ਕਹਿ ਸਕਦਾ ਹੈ ਕਿਉਂਕਿ ਉਹਨਾਂ ਦਾ ਆਪਣਾ ਜੀਵਨ ਐਸਾ ਸੀ ਜਿਹੜਾ ਗੁਰੂ ਘਰ ਦੇ ਨਾਲ ਬਹੁਤ ਵਧੀਆ ਢੰਗ ਦੇ ਨਾਲ ਨਿਭਾ ਕੇ ਗਏ ਹੈ। ਦਾਸ ਜਿਸ ਦਿਨ ਉਹਨਾਂ ਦੇ ਸਰੀਰ ਅਹੰਕਾਰ ਵਿੱਚ ਲੀਨ ਹੋਏ ਹੈ ਉਸੇ ਦਿਨ ਹੀ ਸ਼ਾਮ 4:30-5 ਵਜੇ ਉਹਨਾਂ ਨੂੰ ਮਿਲ ਕੇ ਗਏ ਹਾਂ। ਕਹਿੰਦੇ ਆਏ ਕੋਈ ਉਮੀਦ ਹੀ ਨਹੀਂ ਸੀ ਕਿ ਇਹ ਭਾਣਾ ਵੀ ਵਾਪਰ ਜਾਏਗਾ ਕਿਉਂਕਿ ਸਾਹਿਬ ਤਕਰੀਬਨ ਡੇਢ ਮਹੀਨੇ ਤੋਂ ਹਸਪਤਾਲ ਵਿੱਚ ਉਪਚਾਰ ਸਨ। ਜਦੋਂ ਵੀ ਰੋਜ਼ ਸੇਵਾ ਚਰਚਾ ਹੋਣੀ ਅੱਜ ਵਿੱਚ ਪਰਚਿਆ ਉਦੋਂ ਪਰਚਿਆ ਪਰ ਸਾਧ ਸੰਗਤ ਜੋ ਇਹਨੂੰ ਕਾਸ ਸਿੱਖ ਆਚਰਨ ਮਨਜ਼ੂਰ ਹੈ ਉਹ ਹੀ ਹੋ ਕੇ ਰਹਿੰਦਾ ਹੈ। ਕਿਰਪਾ ਕਰੋ ਮਿਹਰ ਕਰਨਾ ਕਿ ਹੁਣ ਜੋ ਪਿੱਛੇ ਪਰਿਵਾਰ ਆ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਵੀ ਹਰ ਤਰ੍ਹਾਂ ਦਾ ਸੁੱਖ ਮਿਲੇ, ਹਰ ਤਰ੍ਹਾਂ ਦਾ ਉਹਨਾਂ ਨੂੰ ਜਿਹੜਾ ਅਡੋਸਤਾ ਮਿਲੇ, ਜਿਹੜਾ ਆਪਣੇ ਜੀਵਨ ਦੇ ਵਿੱਚ ਉਹਨਾਂ ਦੇ ਪਾਏ ਹੋਏ ਕੋਨਿਆਂ 'ਤੇ ਠੀਕ ਢੰਗ ਨਾਲ ਚੱਲ ਸਕਣ, ਜਿਸ ਤਰ੍ਹਾਂ ਉਹਨਾਂ ਦੇ ਆਪਣਾ ਜੀਵਨ ਸਾਧਸੰਗ ਸੇਵਾ ਸ਼ੁਰੂ ਕਰਦਿਆਂ ਹੀ ਅਤੇ ਨਨਕਾਰ ਦੇ ਲੀਨ ਹੋਏ ਹੈ। ਇਸੇ ਤਰ੍ਹਾਂ ਪਿੱਛੇ ਜਿਹੜਾ ਪਰਿਵਾਰ ਆ ਆਪ ਕਿਰਪਾ ਕਰਨੀ ਕਿ ਇਸੇ ਤਰ੍ਹਾਂ ਹੀ ਉਹ ਸੇਵਾ ਸਮਰਨ ਕਰਦੇ ਰਹਿਣ ਔਰ ਉਹਨਾਂ ਨੂੰ ਹੌਸਲਾ ਹਿੰਮਤ ਆਪ ਜੀ ਨੇ ਪੁੱਛਣਾ ਸਾਧਸੰਗ ਦੀ ਪਿਆਰ ਨਾਲ।
जी महाराज की जय।
ਸਾਨੂੰ ਸਭ ਨੂੰ ਆਸ਼ੀਰਵਾਦਾਂ ਪ੍ਰਦਾਨ ਕਰਨੀਆਂ ਨੇ ਗੁਰਬਚਨ ਜੋੜੀਏ ਭਗਵਚਨ ਬਾਣੀ ਵਿੱਚ ਸਿੰਘ
ਸਮਝਣੀ ਅਰਦਾਸ ਨਾਲ ਸਾਡੇ ਸਾਥ ਦੇਵਾਂਗੇ। ਦਾਸ ਬੇਨਤੀ ਕਰੇ ਕਿ ਹੁਣ ਇਸ ਸਮੇਂ ਅਸੀਂ ਸਾਰੇ ਬਲ ਵੀ ਜਿੰਨੇ ਵੀ ਪਿੰਡ ਵੀ ਖੜੇ ਨੇ ਉਹ ਵੀ ਕਿਰਪਾ ਕਰਕੇ ਸਭ ਗੁਰਦੀ ਨੂੰ ਵਿਰਾਮ ਦੇ ਦੇਣ, ਹਾਰ ਕੇ ਚੱਲਣਾ ਸਥਾਨ ਲੈ ਲੈਣ, ਸਾਰੇ ਜੁੜ ਕੇ ਲਾਭ ਪ੍ਰਾਪਤ ਕਰਨਾ ਜੋ ਬਖਸ਼ਿਸ਼ਾਂ ਇਸ ਸਮੇਂ ਬਰਸਣ ਜਾ ਰਹੀਆਂ ਨੇ। ਭੰਗੜਾ ਚਰਨ ਕਰਨ ਦੀ ਬੇਨਤੀ ਸ੍ਰੀ ਅਕਾਲ ਗੁਰੂ ਸਿੰਘ ਜੀ ਅਸੀਂ ਸਾਰੇ ਬੰਦਾਂ ਦਾ ਸਾਥ ਦੇ ਸਤਸੰਗ ਪਾਉਣ ਦੇ ਬਾਰੇ
ਕਹਿਣ ਲੱਗੇ ਕਿ ਦੁੱਖ ਦਾ ਜੋ ਇਤਨਾ ਪ੍ਰਕੋਪ ਬਣਿਆ ਹੋਇਆ ਹੈ ਕਿ ਬਰਦਾਸ਼ਤ ਨਹੀਂ ਹੋ ਰਿਹਾ। ਦਾਸ ਨੇ ਕਿਹਾ ਹੋਮਿਓਪੈਥੀ ਇਲਾਜ ਕਰ ਲਓ। ਕਹਿਣ ਲੱਗੇ ਇਲਾਜ ਵਾਸਤੇ ਨਹੀਂ ਆਏ, ਇਸ ਵਾਸਤੇ ਆਏ ਨਾਮ ਕਿ ਅੰਦਰ ਛੁਟਕਾਰਾ ਹੁੰਦਾ। ਕਾਹੋ ਜੀ ਜ਼ਿੰਦਗੀ ਜੋ ਦੁੱਖ ਭਰੀ ਕਹਾਣੀ ਬਣੀ ਹੋਵੇ ਇਸ ਨੂੰ ਜ਼ਿਆਦਾ ਦੇਰ ਜਿਹਾ ਨਹੀਂ ਜਾ ਸਕਦਾ। ਮੰਕਾਰ ਕੇ ਅਰਦਾਸ ਕੀਤੀ, ਸਤਿਗੁਰੂ ਦੇ ਚਰਨਾਂ ਵਿੱਚ ਪ੍ਰਾਰਥਨਾ ਰੱਖੀ, ਕਰਨ ਵਾਲੇ ਆਪ ਹੋ, ਕਰਨ ਵਾਲੇ ਆਪ ਹੋ, ਰੱਬ ਦੇ ਪਹਿਲੇ ਕਾਨੂੰਨ ਦੇ ਮੁਤਾਬਕ ਕਦਾਈ ਕੱਟੇ ਬੰਦੇ ਬੰਦੇ ਜੋ ਲਿਖਿਆ ਕਰਤਾਰ ਔਰ ਇਹ ਵੀ ਸੁਣਦੇ ਆਏ ਨਾਮ ਜ਼ਿੰਦਗੀ ਬੋਲਦਾ ਹੈ ਜੋ ਮਨਜ਼ੂਰੇ ਕੁਰਾਰ ਹੁੰਦਾ ਹੈ। ਅਗਰ ਭਗਤ ਦੀ ਐਸੀ ਚਾਹਨਾ ਹੈ ਤਾਂ ਐਜ ਏ ਸਪੈਸ਼ਲ ਕੇਸ ਇਹਨਾਂ ਦਿਲ ਦੇ ਆਪ ਇਹਨਾਂ ਦੀ ਇੱਛਾ ਨੂੰ ਪੂਰੀ ਕਰਦੇ ਹੋਏ ਕਿਰਪਾ ਕਰੋ ਔਰ ਕੁਛ ਸਮੇਂ ਤੋਂ ਬਾਅਦ ਜੀਵਨ ਦੀ ਯਾਤਰਾ ਕੰਟਰੋਲ ਹੋਵੇ। ਕੋਈ ਸੰਦੇਹ ਵੀ ਨਹੀਂ ਹੈ ਕਿ ਜਦੋਂ ਵੀ ਪਰਿਵਾਰ ਦਾ ਇੱਕ ਸਿਰਮੋਰ ਅੰਗ ਸਾਡੇ ਤੋਂ ਅਲੱਗ ਹੋਵੇ ਪਰ ਬਰਸਾਂ ਬਰਸ ਦੇ ਰਿਸ਼ਤੇ ਬਣੇ ਹੋਏ ਹੋਣ, ਇੱਕਦਮ ਜਦੋਂ ਸਾਡੇ ਤੋਂ ਚਲਾ ਜਾਂਦਾ ਹੈ ਤਾਂ ਅੱਖਾਂ ਦਾ ਭਰਨਾ ਸੁਭਾਵਿਕ ਹੈ। ਮਨ ਜੋ ਹੈ ਉਸ ਰੰਜਿਸ਼ਾਂ ਦੀ ਸੁਭਾਵਿਕ ਹੈ, ਗਲਾ ਭਰਨਾ ਸੁਭਾਵਿਕ ਹੈ। ਥੋੜ੍ਹੀ ਦੇਰ ਲਈ ਐਸਾ ਅਹਿਸਾਸ ਉਹਨੇ ਝੁੱਲ ਪ੍ਰਕਿਰਿਆ ਪਰ ਜਦੋਂ ਆਪ ਜੈਸੇ ਸੰਤ ਮਹਾਤਮਾ ਮਿਲਦੇ ਹੋ ਔਰ ਇਹ ਗੱਲ ਸਾਡੇ ਤੱਕ ਸੁਚਾਰਿਤ ਕੀਤੀ ਜਾਂਦੀ ਹੈ ਜੋ ਜੀਵਨ ਦੀ ਸੱਚੀ ਕਲਾ ਜਾਣਦੇ ਹੈ, ਰੱਬ ਦੀ ਰਜ਼ਾ ਕੋ ਰਜ਼ਾ ਮੰਨਦੇ ਹੈ, ਈਸ਼ਵਰੀ ਇੱਛਾ ਨੂੰ ਕਬੂਲ ਕਰੋ ਔਰ ਇਸ ਦੇ ਪਾਣੀ ਨੂੰ ਸਵੀਕ੍ਰਿਤੀ ਦਿੰਦੇ ਹੋਏ ਐਜ਼ ਯੂਜ਼ੂਅਲ ਸਤਸੰਗ ਦੇ ਨਾਲ ਜੁੜੇ ਰਹਿਣਾ ਹੈ, ਸੇਵਾਵਾਂ ਨਿਭਾਉਂਦੇ ਰਹਿਣਾ ਹੈ। ਉਸ ਮਹਾਨੁਭਾਵ ਦਾ ਧਿਆਨ ਸੀ ਕਿ ਚਾਰ ਤਰੀਕ ਨੂੰ ਸਾਡੇ ਇਲਾਕੇ ਦੀ ਸੇਵਾ ਹੁੰਦੀ ਹੈ ਸੰਗਵਾਨ ਕਰਵਾਉਣ ਦੇ ਜਾਣ ਦੀ, ਬੜੀ ਇੱਛਾ ਸੀ ਕਿ ਉਸ ਦਿਨ ਮੈਂ ਸੇਵਾ ਨਿਭਾਵ ਔਰ ਉਸ ਦਿਨ ਸੇਵਾ ਤੋਂ ਕਿਆ ਹੋਣੀ ਸੀ ਉਸ ਦਿਨ ਸੰਸਕਾਰ ਕੀਤਾ ਗਿਆ। ਉਹ ਮਨਕਾਰ ਦੀ ਜਿਤਨੀ ਸਿਸਟਮੋਲੋਜੀ ਹੈ ਘੁਗਰੀ ਗੱਲ ਵਿੱਚ ਤੁਰਨੀ ਜਾ ਰਹੀ ਨਾਨਕ ਦਾਸ ਦਾ ਗੁਰਬਾਣੀ ਅਲਟੀਮੇਟਲੀ ਤੋਂ ਜਿਸ ਦੀ ਵਸਤ ਇਸ ਆਗੇ ਰੱਖੀ ਪ੍ਰਭ ਦੀ ਆਗਿਆ ਮਾਨੇ ਮਾਤੇ ਉਹ ਸਮਾਂ ਪੂਰਾ ਹੋ ਗਿਆ। ਇਹਨਾਂ ਦੀ ਜੋ ਤਸਵੀਰ ਸਾਹਮਣੇ ਪਈ ਹੈ ਬਹੁਤ ਖੂਬਸੂਰਤ ਤਸਵੀਰ ਹੈ। ਪ੍ਰਮਾਨ ਲਿਖਿਆ ਹੋਇਆ ਹੈ ਲੇਟ ਸ਼੍ਰੀ ਸਤਪਾਲ ਸਿੰਘ ਬਾਗੇ। ਦਾਸ ਸੋਚ ਰਿਹਾ ਸੀ ਲੇਟ ਨਹੀਂ ਆ, ਲੇਟ ਕੇ ਹੁੰਦੇ ਨੇ ਜੋ ਜੀਵਨ ਕਾਲ ਵਿੱਚ ਆਪਣਾ ਕੰਮ ਪੂਰਾ ਨਹੀਂ ਕਰ ਪਾਉਂਦੇ। ਇਹ ਤੋਂ ਸਤਗੁਰ ਦੇ ਚਰਨਾਂ ਵਿੱਚ ਲੱਗੇ ਸਮਾਂ ਰਹਿੰਦਿਆਂ ਹੋਇਆਂ ਇਸ ਵਾਰ ਤੋਂ ਪਰਮੇਸ਼ੁਰ ਦਾ ਬੋਧ ਪ੍ਰਾਪਤ ਕੀਤਾ ਔਰ ਇਸ ਬੋਧ ਨੂੰ ਜੀਵਨ ਦੇ ਵਿੱਚ ਬਰਕਰਾਰ ਰੱਖਣ ਦੇ ਲਈ ਸਤਸੰਗ ਦਾ ਅੰਗ ਬਣੇ, ਸੇਵਾ ਵਿੱਚ ਲੱਗੇ ਰਹੇ। ਤਦੋਂ ਗੰਗਾਰ ਦਾ ਸੁਮਨ ਜੈਸੇ ਆਪਣੇ ਹੋਣੇ ਸੁਣਿਆ ਹੈ, ਹੋਸਪਿਟਲ ਵਿੱਚ ਵੀ ਇਰਾਦਾ ਇਸ ਤਰ੍ਹਾਂ ਬਣਿਆ ਹੋਇਆ ਸੀ। ਗੁਰਮੁਖ ਲਾਹਾ ਲੈ ਗਿਆ, ਜਿਸ ਵਾਸਤੇ ਆਏ ਸੀ ਲਾਹਾ ਕੱਢ ਕੇ ਚਲੇ ਗਏ। ਜੋ ਮੰਨਦੇ ਆਖੇ ਰਹਿੰਦੇ ਨੇ ਉਹ ਆਪਣੇ ਮੂਲ ਨੂੰ ਆਪਣੇ ਪ੍ਰਭੂ ਨੂੰ ਆਪਣੇ ਆਪ ਤੋਂ ਅਲੱਗ ਕਰ ਲੈਂਦੇ ਹਨ, ਮਨ ਚੱਲਣਾ ਮੂਲ ਗਵਾਏ ਗਏ। ਉਸੇ ਦੀ ਜ਼ਿੰਦਗੀ ਮੁੰਡਿਆਂ ਵਾਂਗ ਹੈ ਜੋ ਇਸ ਮੂਲ ਜੋਤ ਦੇ ਨਾਲ ਜੁੜ ਜਾਂਦੇ ਹਨ। ਉਹੀ ਸੰਸਾਰ ਦੇ ਉੱਤੇ ਵਿਅਕਤੀ ਵਿਸ਼ੇਸ਼ ਵਿਅਕਤੀ ਬਣਦੇ ਨੇ ਜਿਹੜੇ ਰੱਬ ਨੂੰ ਵਿਸ਼ੇਸ਼ਤਾ ਦਿੰਦੇ ਹਨ। ਭਗਤੀ ਦਾ ਮਾਰਗ ਹੈ ਅਤਿ ਸੁਖੈਨ ਔਰ ਅਤਿ ਕਠਨ ਹੈ। ਸੁਖੈਨ ਇਸ ਕਰਕੇ ਹੈ ਕਿ ਸਤਿਗੁਰ ਦੇ ਚਰਨਾਂ ਵਿੱਚ ਆ ਜਾਂਦਾ ਹੈ ਬਿਨਾਂ ਕਿਸੇ ਔਗਣਾਂ ਔਰ ਮਨਾਂ ਦਾ ਨਿਰੀਖਣ ਕਰਦੇ ਹੋਏ। ਜਿਵੇਂ ਜਿਵੇਂ ਆਪ ਸ਼ਬਦ ਸੁਣ ਰਹੇ ਸੀ ਸਤਿਗੁਰ ਮੈਨੂੰ ਗਰਮੀ ਲਾਇਆ ਕਰਮ ਭੁਲੇਖਾ ਸਭ ਗਵਾਇਆ, ਕਰਮ ਕੀ ਸੀ
संसार में मैं सच समझ रहा सी, जो सच से उसका मैं पता नहीं सी, और इस सच की मंडी में वैसे भी सच के ग्राम बड़े घट होंगे ने। सतगुरु ने रहमो करम करके रहम भी किया, रहमत भी की, इस बात को परमेश्वर की भक्ता करा देगी। परंतु सहज भाव के नाम शुरू हो गए, बुझा होया जीवा हो गए, फिल्म और अकल दियाा के नाम तो कद भी उसको सुनाया नहीं जा सकता। सीधा जहा तरीका है किस जगड़े के जीवे के नाम जोड़ दिता जाए, तो ऐसी कृपा इस महात्मा के उपर हुई सहज भाव के नाम ही कि आत्मा ने परमात्मा की जानकारी करके जिसमानी सफर को माली सफर बना लिया। लिहाजा भक्ति एक सुखैन अध्याय बन गया। उसके संसार में रहते हाँ, समाज में रहते हाँ, कई कुताइयाँ हो जाएं ने, जिस वे अस पब्लिक डील करते हाँ, बोलबाणी विमाग कर्तव्य कई प्रकार के साथ कोलों गलतियां हो जाए, तो उन्होंने गलतियों नाल ही नाल साफ करने के लिए और नाल ही नाल माफ कराने लिए मूल मंत्र सतगुरु महाराज जी ने सानू दिता कि आप इस नंकार प्रभु में रूप रूप ओंकार होकर रसना द्वारा स्मरण करो, और जो जो तुम स्मरण करोगे इस रूप से तो ही नंकार मैं तेरी शरणा, उस तो बाद फिर अपने पुंडा में निशान नहीं कहोगे मैं बच लै, तो फिर धोखे कपड़े धोन लग्या मैं कदे भी थकता नहीं, तो गुनाकार बख्शन लग्या बख्शन आना थकता नहीं। लिहाजा संत भगत जीवन की यात्रा में सफलतापूर्वक संपन्न करके गए, और इन्हों जाता जो हैं वो बराबर एक मैमरी चिप बनिया रहनगियाँ, जब तक कायम है करती जब तक कायम गुर जहाँ। जिंदगी कई प्रकार के प्रोफेशन इन्होंने अडोप्ट किए, समय समय के नाल तरमीम होती रही, पर ध्यान जो सी इस बालक कारक के नाल जुड़िया रहा। हर समागम के सेवाओं में हिस्सा लेना, विशेष रूप से कम्युनिकेशन के सतगुरु के सत पैगाम जन जन तक पहुँचाने लिए अपनी कंट्रीब्यूशन होंगे, तो सारा परिवार जो सी और सात संगत का एक विशेष अंग बन के अज असी इस वास्ते भी बैठे कि क्यों चले गए। ये तो हमें जो भी पंडा साहब दस के गए हैं, जो एक अटल विधान है प्रभु नंकार का, आने वाले को जाना होगा, मगर जान तो पहले पता जरूर होना चाहिएगा है आए हुए इस जहाँ में क्या काम है तुम्हारा। जो पर्पस नहीं पता तो जिंदगी पर्पस पर कैसे बने, जिसको अपने मार्ग की पहचान ही नहीं है वो तो भुगतान कैसे करेगा, फिर तो अंदाजे और आवाम की भक्ति बने। और सतगुरु महाराज जी ने कहा से भक्ति तो एक जागरण का नाम है, भागण का नाम नहीं है, जागरण तो भाव है अध्यात्मक जागरूकता, जिसका जिक्र स्वामी विवेकानंद जी ने भी किया से अराइज एंड अवेक, ये कह के उठो और जागो, और जिस वास्ते जागरी हो उस काम को समझ साड़ी सोच है। नॉर्मल वे ऑफ लाइफ के बचपन में तो असं इग्नोर कर देंगे हाँ, और बच्चों परमात्मा के पास जोड़ते ही नहीं हाँ, ये कह के कंसोल करते हाँ कि आगे तो खेलन कूदन का समा है, अजे तो जिंदगी का काफ़ी बड़ा स्पैन बताया है, बचपन को नज़रअंदाज कर दिता, दीवार की इट पहली अट्ठी से उस सीधी न रखी गई, और जो आदत बच गई वो फिर अगे जा के ठीक नहीं होंगे, वारिशा ना आदत जाने भावें कट्टी गोलियां गोलियां जवानी आ गए, तो जिंदगी जो सी एक बेहतरीन नवी तरह चलनी शुरू हो गई, उसको संभालना उस वेग को काबू करना पॉसिबल ना हो पाया।
ਤੋ ਜ਼ਮਾਨੀ ਜਿਸ ਵੇਲੇ ਦੁਰਾਵਸਥਾ ਮਿਲੀ ਉਸ ਵੇਲੇ ਮਾਇਆ ਦੇ ਰੰਗ ਢੰਗ ਨੇ ਇਨਸਾਨ ਦੀ ਦੇਸ਼ ਕਰ ਦਿੱਤਾ ਪਰ ਉਸ ਨੂੰ ਆਪਣੇ ਦੇਸ਼ ਤੋਂ ਅਲੱਗ ਕਰ ਦਿੱਤਾ ਬਚਪਨ ਚਲਾ ਗਿਆ ਨਾ ਲਾਣੀ ਕਰਕੇ ਜਵਾਨੀ ਚਲੇ ਗਏ ਸੰਸਾਰ ਦੇ ਰੰਗ ਮੰਜੇ ਚੁੱਲ੍ਹੇ ਬੁਢਾਪਾ ਆਇਆ ਜਦੋਂ ਬੇਵਸੀ ਦਾ ਸਮਾਂ ਹੈ ਪਰਿਕਮ ਸਿੰਘ ਨਾ ਬੁਲਾਏ ਚਾਹੁੰਦੇ ਹੋਏ ਵੀ ਜਦੋਂ ਕੰਮ ਨਹੀਂ ਕੀਤੇ ਜਾ ਸਕਦੇ ਉਸ ਮੌਕੇ ਦੇ ਉੱਤੇ ਫਿਰ ਰਿਸ਼ਤਾ ਬਣ ਨਾ ਪਾਇਆ ਤੋ ਰਿਜ਼ਲਟ ਕੀ ਬਣਿਆ ਚਾਰ ਗਵਾਇਆ ਹੰਡ ਕੇ ਚਾਰ ਗਵਾਇਆ ਸਭ ਜ਼ਿੰਦਗੀ ਦੇ ਚਾਰ ਪੈਰ ਆਦਿ ਕੇ ਗੁਜ਼ਰ ਗਏ ਚਾਰ ਪੈਰ ਰਾਤ ਦੇ ਸੌਂ ਕੇ ਗੁਜ਼ਰ ਗਏ ਜਦੋਂ ਮਹਾਂਪੁਰਸ਼ਾਂ ਨੇ ਦੇਖਿਆ ਕਿ ਸਾਰਾ ਸੰਸਾਰ ਹੀ ਇਸ ਮਾਇਆ ਦੀ ਲਪੇਟ ਵਿੱਚ ਹੈ ਅਤੇ ਆਵਾਜ਼ਾਂ ਦਿੱਤੀਆਂ ਉਹ ਜਾਤ ਮੁਸਾਫਰ ਭੋਲ ਪਏ ਇਹ ਰਹਿਣ ਤਾਂ ਤੋਂ ਸੋਬਤ ਹੈ ਕਿਉਂਕਿ ਵਸਤ ਨਹੀਂ ਕੁਦਰਤ ਨਹੀਂ ਕਹਿਣ ਦੇ ਆਵੇ ਆ ਕਹਿ ਕਬੀਰਤਾ ਪਾਈਏ ਰਬੀ ਦਿੱਤੇ ਸਾਹ ਰੱਬ ਦੀ ਪ੍ਰਵਰਧਨ ਕਰਕੇ ਉਹ ਵੀ ਪ੍ਰਵਰਣ ਕਰਦੇ ਰਹੇ ਉਹਨਾਂ ਦੀ ਪ੍ਰਿਆਸਾ ਕਦੇ ਵੀ ਪੂਰੀ ਨਹੀਂ ਔਰ ਕੁਛ ਐਸੇ ਸ਼੍ਰੋਮਣੀ ਭਗਤ ਹੁੰਦੇ ਹਨ ਜੋ ਸਭ ਤੋਂ ਪਹਿਲਾਂ ਸਤਿਗੁਰੂ ਦਾ ਦਰਵਾਜ਼ਾ ਵਿਚਾਰ ਕੇ ਸਵਾਲ ਕਰਦੇ ਨੇ ਕਿ ਮੈਂ ਕੌਣ ਹਾਂ ਮੈਨੂੰ ਦੱਸੋ ਮੈਂ ਕੌਣ ਹਾਂ ਮੇਰੀ ਸਹੀ ਪਹਿਚਾਣ ਕੀ ਹੈ ਮੇਰਾ ਮਾਲਕ ਕਿਹੜਾ ਹੈ ਅੜਿਆ ਤਾਂ ਹੈ ਕਿ ਮਾਤੂ ਜੋਤ ਸਰੂਪ ਹੈ ਪਰ ਇਸ ਜੋਤ ਦਾ ਮੈਂ ਸਰੂਪ ਹਾਂ ਇਸ ਪਰਮਾਤਮਾ ਜੀ ਦਾ ਅੰਸ਼ ਹਾਂ ਇਸ ਤੋਂ ਮੈਨੂੰ ਪਤਾ ਨਹੀਂ ਹੁੰਦਾ ਤਾਂ ਇਹ ਦੁਆਰ ਦੇਣ ਦੇ ਲਈ ਜਲ ਪਰਤਾਰੇ ਆਏ ਜੀਆ ਜਾਨ ਦੇ ਭਗਤੀ ਮੈਂ ਨਾਸੋ ਮੈਂ ਮਿਲਾ ਪ੍ਰਾਪਤੀ ਭਗਤੀ ਦਾ ਸਹੀ ਇਹ ਮਤ ਹੁੰਦਾ ਹੈ ਕਿ ਪ੍ਰਭੂ ਨਿਤਾਰ ਨੂੰ ਜਾਣ ਕੇ ਜੋ ਹੁੰਦੇ ਵਿਦਾਤ ਜ਼ਬਾਨ ਤੋਂ ਤੁਰੀ ਤੁਰੀ ਕਹਿੰਦੇ ਨੇ ਹਰ ਔਕੜ ਦੇ ਦੁਸਤ ਵੇਲੇ ਉਹ ਸਾਰ ਰਹੇ ਇਸ ਵਾਸਤੇ ਇਹ ਪਰਿਵਾਰ ਪੂਰਾ ਪਾਂਡੀਆ ਪਰਿਵਾਰ ਜਿਹਨਾਂ ਦੇ ਪ੍ਰਤੀ ਸਾਰੇ ਪਰ ਭਾਵ ਲੈ ਕੇ ਅਸੀਂ ਸਾਰੇ ਪ੍ਰਸਤੁਤ ਹੋਏ ਹਾਂ ਗੁਰ ਘਰ ਦੇ ਨਾਲ ਜੁੜਿਆ ਹੋਇਆ ਪਰਿਵਾਰ ਪ੍ਰਾਰਥਨਾ ਨਾਲ ਵੀ ਇਹ ਕਿ ਗਈ ਅਰਦਾਸ ਕਰੋ ਕਦੇ ਵੀ ਮਨ ਬੁਲਾਏ ਮਨ ਨਾ ਹੋਵੇ ਸਬਰ ਵਿੱਚ ਰਹਿਣ ਸੰਤੋਖ ਵਿੱਚ ਰਹਿਣ ਗੁਰੂ ਦਾ ਪ੍ਰਣਾਮ ਹੋਵੇ ਕਿ ਰੱਖਣ ਸੰਸਾਰ ਦੇ ਜਿੰਨੇ ਰਿਸ਼ਤੇ ਨੇ ਮਨ ਦੋ ਇਹਦੇ ਬਾਰੇ ਉਹ ਅਸੂਲ ਦੇ ਪੂਰੇ ਵੱਡੇ ਫੈਸਲੇ ਨੇ ਕਿ ਦੁਨੀਆਂ ਦੇ ਸਭ ਰਿਸ਼ਤੇ ਜੁੱਤੇ ਸੱਚਾ ਰਿਸ਼ਤੇਦਾਰ ਗੁਰੂ ਤਨ ਦੌਲਤ ਕਰਦਾ ਪਰਛਾਵਾਂ ਕਾਇਮ ਕਾਇਮ ਦਰਦਾਰ ਗੁਰੂ ਇਹਦੇ ਨਾਲ ਨਾਲ ਅੰਗ ਸੰਗ ਰੱਬ ਹੈ ਸਾਡੇ ਇਹ ਉਹ ਸਾਡਾ ਸਦਕਾ ਹੈ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਮੰਤਰ ਤੂੰ ਮੇਰਾ ਦਾਤਾ ਹਰ ਪਾਸੇ ਤੋਂ ਸਾਨੂੰ ਕੇਂਦਰਿਤ ਕੀਤਾ ਗਿਆ ਕੇਵਲ ਕੇਵਲ ਪ੍ਰਭੂ ਸੰਸਾਰ ਵਾਲੇ ਪਾਸੇ ਉਹ ਜਿਹੜੇ ਬੰਦੇ ਐਸੇ ਮਾਲਕ ਦੇ ਸਤਗੁਰੂ ਦੇ ਚਰਨਾਂ ਜਾ ਕੇ ਜਾਣਕਾਰੀ ਕਰਨ ਉਪਰੰਤ ਭਗਵਾਨੀ ਵਿੱਚ ਜੇ ਕੋਈ ਜਨਮ ਮਰਨ ਦੇ ਡਰੇ ਤਾਂ ਸਾਧ ਜਨਾਂ ਦੀ ਸ਼ਰਨ ਨਹੀਂ ਪੜੇ ਜੋ ਸੰਤਾਂ ਮਹਾਤਮਾ ਦੀ ਪਨਾਹ ਦੇ ਵਿੱਚ ਆ ਗਿਆ ਉਹਨਾਂ ਤੋਂ ਵੀ ਬਚ ਗਿਆ ਪਰ ਆਲੋ ਗਵਨ ਦੇ ਭਰਮਣ ਤੋਂ ਵੀ ਸਹਿਰ ਵਿੱਚ ਬਚ ਗਿਆ ਅਤੇ ਸੰਸਾਰ ਵਿੱਚ ਰਹਿੰਦੇ ਹਾਂ ਤਾਂ ਇਸ ਸੰਸਾਰ ਦੇ ਨਾਲ ਇੰਟਰੈਕਸ਼ਨ ਕਰਦੇ ਹੋਏ ਕਈ ਪ੍ਰਕਾਰ ਦੀਆਂ ਸਾਨੂੰ ਬੇਸਿਕ ਦਾ ਸਾਹਮਣਾ ਕਰਨਾ ਪੈਂਦਾ ਹੈ ਪਰ ਫਿਰ ਵੀ ਪਾਣੀ ਦੇ ਵਿੱਚ ਰਹੇ ਪੰਜਾਬੀ ਵਿਵੇਕ ਨਹੀਂ ਹੁੰਦਾ ਪਾਣੀ ਦਾ ਕਈ ਪ੍ਰਕਾਰ ਨੇ ਦੇਵ ਭਗਤ ਨੂੰ ਮਾਇਆ ਪਰੰਪਰਾ ਨਹੀਂ ਦਾ ਕਿ ਮਾਇਆ ਦੇ ਪਰੰਪਰ ਦੇਖਣ ਚੁਕਾ ਨਹੀਂ ਦਿੱਤੇ ਕੇਵਲ ਔਰ ਕੇਵਲ ਪ੍ਰਭੂ ਪਰਮਾਤਮਾ ਨੂੰ ਜੀਵਨ ਦਾ ਆਧਾਰ ਮੰਨ ਕੇ ਲੋਕ ਨੂੰ ਸੁਣਾ ਲੈਂਦੇ ਅੱਜ ਇਸ ਦਿਨ 'ਤੇ ਸਾਰੇ ਪਰਿਵਾਰ ਦੇ ਇਹ ਪ੍ਰਾਰਥਨਾ ਹੈ ਸਤਿਗੁਰ ਮਾਤਾ ਜੀ ਦੇ ਪਵਿੱਤਰ ਦਰਬਾਰ ਵਿੱਚ ਦੇਖ ਭਰਿਆ ਸਿਰ 'ਤੇ ਹੱਥ ਰੱਖਣਾ ਡੋਲ ਉੱਤੇ ਰੱਖੋ ਪ੍ਰਭੂ ਜਾਂ ਦਾਨ ਦੇ ਕਰ ਅੱਖ ਸਾਡੇ ਸਮਾਜ ਦੇ ਵਿੱਚ ਦੋਸ਼ ਹੈ ਅਤੇ ਹੁੰਦੇ ਵੀ ਹੋਰ ਲਵਾਉਂਦੇ ਨੇ ਕੁਛ ਭੈਣਾਂ ਆਉਂਦੀਆਂ ਨੇ ਹੁਣ ਵੀ ਬੇਟੀ ਬੈਠੀ ਸੀ ਕੁਛ ਆਏ ਭੈਣ ਗਲੇ ਲੱਗਦੇ ਵਾਹੁਣਾ ਸ਼ੁਰੂ ਕਰ ਦਿੱਤਾ ਕਿਸੇ ਵੀ ਦੁੱਖ ਦੀ ਵੀ ਲੱਗਦੇ ਤੁਸੀਂ ਹੱਥ ਰੱਖੋਗੇ ਹੋਰ ਵਾਹੁਣਾ ਸ਼ੁਰੂ ਕਰ ਦਿੱਤਾ ਬਜਾਏ ਸਿੱਖ ਕਿਹਾ ਜਾਏ ਮਾਨਵ ਦੀ ਵਸਤੂ ਸੀ
मालिक ने वापस लेंगे जिस खातों से नानू जाना ठाकुर जी के सर्वनुष्ठा ते अपने होर तरह के स्वरूप साढ़े नाल बना के सानू किस तरह के नाल होर एवरीज का दुख पीड़ा का एहसास जितना ठाकुर जी की अमानत सी जितना समा मिले उतना समा से जुड़े रह मिट्टी के खिलौने हैं बना दे या गिरा दे मर्जी है बतानी कि सुला दे या जगा दे और यह भी असं सुनते हाँ कि दीवे की लाटना तो जिंदगी का खेल है जिस वेले भी तेल मुक जाता है बुझ जाता दीवा जब मुक जाता तेल है यही एक जिंदगी के श्वासों का एक सिलसिला है असं सारे ये अपने आप में गुजार रहे हाँ और ये श्वास नगाड़ा कुछ का कितने माइनूटली ये गल सोची महापुरशा ने जो ये लिखा तेरे श्वास अलार्म दे रहे हैं कि तू दुनिया तो चले जाना है इस करके ये दुनिया दो रोज की मत कर इसे हेत गुर चरणी चितलाइए जो सदा सुख दे गुरु के चरणों में जुड़ के सदा ने सुख जिंदगी कायम करने के मानसा टोला मिलया है बार बार मिल वाला एक मौका नहीं है इस पौड़ी से जो उन्होंने चूके आए जाए दुख पाएगा इसलिए दाता के चरणों में अपने लिए भी इसकी अरदास करिए कि कर कृपा प्रभु साहब संगी जहाँ देखा मेरा मिला वे मेरा दाता मेरे मालिक न जुड़िया रहे और अपना मिली हुई योगा में मैं मिल के बैठे रहा जिस तरह परिवार के बच्चों का संबंध है बहुत ही प्यारे बच्चे हैं बीपी जी की मंदिराई मोटिवेशन जिन्हें सारे ने दिलो जान नाल सेवा की और आपकी मौके पर सेवा की थी अरदासा भी करते हैं प्रयास भी करते हैं भाईचार भी बनया हुआ सी सहचार भी बनया हुआ सी तो सारे ही जिला एक परफेक्ट जुड़े हुए सन इस परिवार के अंदर दादा अंबेडकर ये परिवार इसी तरह सतगुरु दिया शुभ आशीर्वादों को प्राप्त करते हुए लोग भक्तों को समाने प्यार से कहना धन्यवाद तू ही निरंकार
ਪਰਿਵਾਰ ਵੱਲੋਂ ਆਪਦੀ ਸਵੀਕਾਰ ਕਰਦੇ ਹਨ। ਕੋਈ ਵੀ ਭੈਣ ਵੀਰ ਇਸ ਨੂੰ ਮੰਨਣਾ ਜਾਵੇ ਐਸੀ ਬੇਨਤੀ ਵੀ ਆਪਦੀ ਮਿਹਰਬਾਨ ਕਰਨਾ ਬੇਨਤੀ ਕੀਤੀ। ਮਹਾਤਮਾ ਰਾਜਪਾਲ ਨੇ ਆਪਣੀ ਆਸ਼ੀਰਵਾਦ ਥੋੜ੍ਹੀ ਦੇਰ ਪਹਿਲੇ ਹੀ ਸੁਖਪਾਲ ਸਿੰਘ ਭਾਟੀ ਜੀ ਦੋ ਚਾਰ ਤਰੀਕ ਨੂੰ ਬੰਦੀ ਹੋਏ। ਉਹਨਾਂ ਦੇ ਯਾਦ ਵਿੱਚ ਸ਼ਰਧਾਂਜਲੀ ਸਮਾਗਮ ਹੋਇਆ। ਦੂਰ ਦੂਰ ਤੋਂ ਰਿਸ਼ਤੇਦਾਰ ਨਾਲ ਸੰਤ ਇਕੱਠੇ ਹੋਏ। ਕੈਸੀ ਜਿਹੜੇ ਮੂਰਤੀ ਜਿਸ ਨੇ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਇਸ ਬਾਤ ਨੂੰ ਪਰਮੇਸ਼ਵਰ ਦੀ ਜਾਣਕਾਰੀ ਲਈ ਔਰ ਇਸ ਜਾਣਕਾਰੀ ਨੂੰ ਕਰਨ ਤੋਂ ਬਾਅਦ ਸਤਸੰਗ ਦੇ ਨਾਲ ਜੁੜੇ ਗੁਰੂ ਘਰ ਦੀ ਸੇਵਾ ਕੀਤੀ, ਪ੍ਰਭੂ ਨੂੰ ਘਰ ਦਾ ਸਹਿਯੋਗ ਕੀਤਾ, ਸਾਰੇ ਪਰਿਵਾਰ ਨੂੰ ਪ੍ਰੇਮ ਸੰਸਕਾਰ ਦਿੱਤੇ। ਐਸੇ ਭਗਤ ਮਹਾਤਮਾ ਦੇ ਪ੍ਰਤੀ ਅੱਜ ਅਸੀਂ ਸਾਰੇ ਦੱਸਦੇ ਹਾਂ, ਅਸੀਂ ਸਾਰੇ ਜਾਣਦੇ ਹਾਂ, ਜਿਤਨੇ ਵੀ ਸੱਚ ਦੇ ਨਾਲ ਜੁੜੇ ਹਨ, ਸੱਚਾਈ ਨੂੰ ਜੀਵਨ ਦੇ ਕਰਮ ਦੁਆਰਾ ਉਹਨਾਂ ਨੇ ਪ੍ਰਗਟ ਕੀਤਾ। ਅੱਜ ਵੀ ਉਹਨਾਂ ਦੇ ਜੀਵਨ ਦੀ ਖੂਬਸੂਰਤੀ ਉਹਨਾਂ ਦੀ ਖੂਬੀਆਂ ਦੁਆਰਾ ਬਿਆਨ ਕੀਤੀ ਗਈ। ਸਤਿਗੁਰੂ ਮਾਤਾ ਸਿੰਘ ਗੁਰੂ ਦੇਵ ਜੀ ਮਹਾਰਾਜ ਜਿਨ੍ਹਾਂ ਦੀ ਪਾਵਨ ਅਸ਼ੀਰਵਾਦ ਦੇ ਨਾਲ ਸਾਰੇ ਹੀ ਭਗਤ ਮਹਾਤਮਾ ਪ੍ਰਭੂ ਦੇ ਸਮੈਸ ਕਰ ਰਹੇ ਹਨ। ਐਸੀ ਵੀ ਪ੍ਰਾਰਥਨਾ ਹੈ ਕਿ ਸਾਰਾ ਪਰਿਵਾਰ ਜਿਸ ਤਰ੍ਹਾਂ ਪਹਿਲਾਂ ਜੁੜਿਆ ਹੋਇਆ ਹੈ ਪ੍ਰਭੂ ਜੋਤੀ ਸ਼ਰਧਾ ਆਸਥਾ ਵਾਲ ਇਸ ਤਰ੍ਹਾਂ ਜੁੜੇ ਰਹੇ। ਦਾਤਾ ਜਿਨ੍ਹਾਂ ਨੂੰ ਸਬਰ ਦੇਵੇ, ਸਿੱਖ ਦੇਵੇ, ਕਾਮਾ ਤੋਂ ਕਰਨ ਦੀ ਕਦੇ ਨਾ ਬਣੇ। ਇਸ ਮਾਲਕ ਹਰ ਦਾ ਸਹਾਰਾ ਲੈ ਕੇ ਜੀਵਨ ਨੂੰ ਸਹਿਜ ਭਾਵ ਨਾਲ ਗੁਜ਼ਾਰਨ, ਕਿਸੇ ਪ੍ਰਕਾਰ ਦੀ ਮਨ ਵਿੱਚ ਕੋਈ ਵੀ ਰੋਸ ਦਾ ਭਾਵ ਨਾਲ ਨਿਕਲੇ ਹੋਏ ਪ੍ਰਭੂ ਪ੍ਰਤੀ ਸ਼ੁਕਰਾਨੇ ਦੇ ਭਾਵ ਨੂੰ ਕਾਇਮ ਕਰਨ, ਮਾਲਕ ਦੀ ਇੱਛਾ ਨੂੰ ਕਬੂਲ ਕਰਦੇ ਹੋਏ ਜ਼ਿੰਦਗੀ ਨੂੰ ਸੋਹਣੇ ਢੰਗ ਨਾਲ ਗੁਜ਼ਾਰਨ, ਪਿਆਰ ਸੇ ਬੋਲੋ। Thank you.
ਇੱਕ ਪੀੜ ਮੇਰੀ ਰੂਹ ਨੂੰ ਲੱਗੀ ਅਜੀਬ ਜਿਹੀ ਮੁਰਸ਼ਦ ਦੇ ਗਮ ਚ ਡੁੱਬੇ ਹੋਏ ਮੁਰੀਦ ਜਿਹੀ ਇਸ ਪੀੜ ਦੀਆਂ ਚੀਸਾਂ ਮੇਰਾ ਰੋਮ ਰੋਮ ਝੱਲੇ ਇੱਕ ਇੱਕ ਨਿਗਾਹ ਸੀ ਤੇਰੀ ਸੱਜਣਾ ਤਬੀਬ ਜਿਹੀ ਇੱਕ ਪੀੜ ਮੇਰੀ ਰੂਹ ਨੂੰ ਲੱਗੀ ਅਜੀਬ ਜਿਹੀ ਕਦੇ ਨਾ ਭੁੱਲਾਂ ਜਦ ਗੋਜੀ ਨੂੰ ਸੀਨੇ ਲਾਇਆ ਤੂੰ ਸ਼ਾਹਾਂ ਦਾ ਸ਼ਹਿਨਸ਼ਾਹ ਮੈਂ ਸੀ ਗਰੀਬ ਜਿਹੀ ਇੱਕ ਪੀੜ ਮੇਰੀ ਰੂਹ ਨੂੰ ਲੱਗੀ ਅਜੀਬ ਜਿਹੀ ਲੱਗੀ ਅਜੀਬ ਜਿਹੀ।